गुड मॉर्निंग स्टूडेंट, माय नेम इज़ कृति फ्रॉम SIMG नकोदर। ठीक है, फैशन डिजाइनिंग क्लास। टुडे टॉपिक इज़ कुशान पीरियड। ठीक है, डिस्कस करेंगे एज आप कुशान पीरियड से कॉस्ट्यूम्स। ठीक है, उस पीरियड से कुशान के पीरियड के किहो जो कॉस्ट्यूम पाए जाते हैं, किहो जो उन्होंने स्टाइल से की सी। जिहड़े कुशान जिहड़े कपड़ियां नूं सीगे, पांच पार्ट विच उन्हां नूं डिवाइड किया गया है। ठीक है जी, लोगों द्वारा अंतरिया उतरिया अते कईया बंद जिहड़े इन्हां दे नाम है फैब्रिक दे, सॉरी गारमेंट दे, जिहड़े पाए जांदे सी। जिद्दां आपणे हुण अजकल कई दा पैंट है, शर्ट है, टी शर्ट है, उस टाइम नाम ले जांदे सीगे अंतरिया उतरिया काया बंद। ये डिफरेंट टाइप ऑफ दे नाम सीगे जो उस टाइम जिहड़े सीगे कॉस्ट्यूम्स जिहड़े पाए जांदे सी। ठीक है, जो औरतां सी जो काम करदियां सन, वह औरत मतलब मोस्टली सीते हुए। ठीक है, जिहड़े गारमेंट पाते सी जिन्हां नूं कंचुका ट्यूनिक भी कहा जाता सी। ठीक है, जो लोग विदेशी राज ते उन्हां दे घरां विच कम हुंदे सी, उन्हां दे कपड़िआं दी उन्हां दे कपड़े जिहड़े सीगे होर स्टाइल दे हुंदे सीगे। उन्हां दे कपड़िआं दी मतलब की सीगा कि विदेशी व्यापारी जिहड़े हुंदे सीगे आउंदे सीगे, है ना, उन्हां दे जिहड़े लोग सीगे कपड़े आउंदे जांदे जो खरीददे सी, जिहदा जिस विच विदेशी अते विदेशी कपड़िआं दा सुमेल आउंदा है। ठीक है जी, ये आखिरी श्रेणी के जी खोज करन दी सब तो वध रुचि है, क्योंकि जिहड़ी दुकान आ सी दुकान के उपर जिहड़े सीते हुए कपड़े जिहड़े सीगे वध रुचि, मतलब दुकानों उपर जिहड़े कपड़े हुंदे सीते हुए कपड़े भी बेचे जाते सीगे। ठीक है, उसमें खास करके उत्तरिया जिहड़ा है, तो ये उन्हां दा उत्तरिया जिहड़ा सी उपर वाला गारमेंट हुंदा सी, अंतरिया जो लोअर मतलब जिहड़ा अपना गारमेंट हुंदा सी उहनूं उत्तरिया ते अंतरिया बोलदे सन। इस विच मतलब जिहड़ा हुंदा सीगा जिहड़ा ट्यूनिक हुंदा सी गले उपर ओपन हुंदा सी, ते सधारण जिहा सजावटी जां हुंदा सीगा, ते कई बार गोडियां तक लौंग ट्यूनिक हुंदा सीगा, मोस्टली ज़्यादातर चमड़े विच भी बनिया हुंदा सी। ते इस विच की हुंदा सी कि छोटा क्लॉक मतलब क्लॉक टाइप एक फैब्रिक हुंदा सी, जिहड़ा पिन्ना नाल इहनूं लंबा एक मतलब लौंग फैब्रिक हुंदा सी, जिसनूं आपां काफ्तान उस टाइम विच इहनूं काफ्तान बोलदे सन। ये ढिल्ला ते कई बार सज्जे खब्बे पासे वल पाया जांदा सी, इहनूं डिफरेंट डिफरेंट टाइप ऑफ जिहड़े गारमेंट आ उस टाइम पाए जांदे सी। ते इहनां नूं एक सैटल दी बैल्ट जो हो गया एक जो बैल्ट हुंदी है जां मैटल दी हुंदी सी जां चमड़े दी बैल्ट हुंदी सी, इहदे नाल इसनूं बन्निया जांदा सीगा। कपड़िआं तों इलावा तीसरा कपड़ा चोगा पाया जाता सी। चोगा की हुंदा सी, एक कोट हुंदा सी, कोट नूं की बोलदे सी चोगा। ठीक है, जिसका बॉर्डर घेड़ा छाती स्लिट उपर सजावट की जाती सी, जिसके बॉर्डर उपर घेड़े उपर स्लिट उपर जिहड़ी आ मतलब सजावट की जाती सी। पेंट जो लिलन सिल्क अते मसलीन दीआं हुंदीआं सी। ठीक है, पेंट्स हुंदीआं सी काहदे विच हुंदीआं सी, सिल्क के कपड़े च, मसलीनस विच हो गईआं, होर डिफरेंट अपने मसलीन के कपड़े विच जिहड़ीआं बनदीआं सी। इस तों इलावा सर्दियां विच ऊन दीआं पेंटां भी पाईआं जांदीआं सी, पेंटां दे नाल बूट पाए जांदे सन। तो इस हुंदा सी कि जिहड़े दरबार द्वारा इस विच कि जिहड़े दरबारी द्वारा जिहड़ी चमड़े की बनी हुई टोपी पाई जाती, जो दरबार में काम करते से उन्हां द्वारा जिहड़ी चमड़े की जिहड़ी टोपी सी पाई जाती सी, जिसनों बाशकी कहा जाता सी, डिफरेंट नाम आ जाए। ठीक है, आम तौर पर जिहड़े कपड़े सधारण ही सन, फिर भी कपड़िया उपर मैटल्स दीआं तारां नाल आयतकार गोलकार सिलाई की जाती सी। इन्हां सीना का मतलब सिर्फ कपड़े नूं सजाउणा ही नहीं सी, इस तों इलावा फिटिंग अते चोणा पाउण दे वी काम आउंदा सी। औरतां दे कपड़े विच बहुत सारे बदलाव वेखण नूं मिले इस टाइम दे विच। ठीक है जी, ते इहदे विच की हुंदा सीगा कि औरतां वल्लों एक साड़ी भी पाई गई है, इसका पल्ला मोढे उपरों वल जांदा होया एक स्टाइल वेखण नूं रोमन ग्रीक दीआं ड्रेपिंग्स वालीआं नाल जो मिलदा जुलदा सीगा। उपर जिहड़ा पाउण वाला कपड़ा हुंदा सी, जिस दीआं बाहां लंबीआं हुंदीआं सन, इस नूं रोमन स्टाइल वाग खब्बे मोटे उपरी बनिया जाता सगा, डिफरेंट टाइप ऑफ के जो स्टाइल ड्रेप अलग अलग तरीके करके पाते सन। तो जोड़ा अंतरी है, जिसकी लंबाई में वाधा किया गया है पाया जाता से उस टाइम अंतरिया कच्चा स्टाइल भी कहा जाता है, कच्चे स्टाइल में भी पाया जाता है। ये अज भी दखनी साड़ी वाग ही प्रतीत हों, उत्तरिया की झलक अज भी महाराष्ट्र साड़ियों वेखन मिलती है। कुशान काल के जड़िया मूर्तियाँ सब तो वह आकर्षित कर दिया हैं। ठीक है, ये पहली सी कि साड़ी पाई गई सी दिखाई गई है, जो इस मतलब काल में पहली बार जी सी साड़ी पाई दिखाई गई है, जिस विच उसने पूरा अपनी बॉडी नूं कवर किया गया है। ठीक है, ये होर अगे की आ जाता वा, अगे असी अगर गल करिए अगे आ गया है हेड गेयर्स एंड हेयर स्टाइल ऑफ वूमेन्स। उस टाइम आप देखते हैं कि उस टाइम जिहड़ियां औरतां वा किहो जिहे हेयर स्टाइल पाउंदियां सी। ठीक है, ये मतलब इस काल दौरान से कि औरतों द्वारा जिहड़ा बालों का जूड़ा बनाया जाता सीगा, ये जूड़ा वोल जां डिस्क दे आकार राउंड आकार का ही हुंदा सी, बाकी बच्चे बालों पिछे भी छड़ खुले भी छड़दियां सीगियां,
ਅਤੇ ਫਿਰ ਇਸ ਵਿੱਚ ਕੀ ਹੁੰਦਾ ਸੀਗਾ ਕਿ ਇਸ ਵਿੱਚ ਬਰੋਜ ਜਾਂ ਡੈਕੋਰੇਟ ਔਰਨਾਮੈਂਟਸ ਵੀ ਲਗਾਏ ਜਾਂਦੇ ਸਨ। ਕਈ ਵਾਰ ਕੀ ਹੁੰਦਾ ਸੀ ਕੱਪੜੇ ਦੀ ਬਣੀ ਹੋਈ ਜੋ ਰਬੜ ਜਿਹਨੂੰ ਅਸੀਂ ਬੋਲਦੇ ਨੇ ਬੈਲਟ ਜਾਂ ਯੂਜ਼ ਕੀਤੀ ਰਬੜ ਬੈਂਡ ਬੋਲਦੇ ਉਹ ਵੀ ਯੂਜ਼ ਕੀਤੀ ਜਾਂਦੀ ਸੀਗੀ। ਅਤੇ ਹੋਰ ਕੀ ਇਸ ਵਿੱਚ ਸੁਗੰਧ ਵਾਲੀਆਂ ਜੋ ਆਪਣੀਆਂ ਜੂੜੇ ਦੇ ਵਿੱਚ ਜੋ ਪਰਫਿਊਮ ਵਗੈਰਾ ਜੋ ਸਾਰਾ ਕੁਛ ਇੱਦਾਂ ਡੈਕੋਰੇਟ ਕਰਨ ਲਈ ਮਤਲਬ ਇਤਰ ਵਗੈਰਾ ਵੀ ਯੂਜ਼ ਕਰਦੇ ਸੀਗੇ। ਰਵਾਇਤੀ ਅਤੇ ਗਹਿਣਿਆਂ ਦੀ ਬਣੀ ਹੋਈ ਜਿਹੜੀ ਇੱਕ ਬੈਲਟ ਸੀਗੀ ਜੋ ਸਿਰ ਦੀਆਂ ਮਤਲਬ ਬੈਲਟ ਜਾਂ ਟਾਈਪ ਜਾਂ ਸੂਈਆਂ ਟਾਈਪ ਹੁੰਦੀਆਂ ਸੀਗੀਆਂ ਜੋ ਨਕੀਲੀਆਂ ਪਿੰਨਾਂ ਵਾਂਗ ਜੋ ਪੱਗ ਵਿੱਚ ਬੰਨੀਆਂ ਜਾਂਦੀਆਂ ਸੀ ਇਹ ਯੂਜ਼ ਕੀਤੀਆਂ ਉਸ ਟਾਈਮ ਹੀ ਵਾਲੇ ਸਾਰੇ ਔਰਨਾਮੈਂਟ ਪਿੰਨਸ ਜਿਹੜੀਆਂ ਸੀਗੀਆਂ ਯੂਜ਼ ਕੀਤੀਆਂ ਜਾਂਦੀਆਂ ਸੀ। ਦਰਖਤ ਜਿਸ 'ਤੇ ਗੁਲਾਬੀ ਫੁੱਲ ਲੱਗੇ ਹੁੰਦੇ ਸਨ ਠੀਕ ਹੈ ਅਤੇ ਟਹਿਣੀਆਂ ਜਾਂ ਫੁੱਲਾਂ ਪੱਗ ਦੇ ਲਗਾਏ ਜਾਂਦੇ ਸਨ। ਇਹਦੇ ਵਿੱਚ ਫਲਾਵਰ ਵਗੈਰਾ ਵੀ ਯੂਜ਼ ਕੀਤੇ ਜਾਂਦੇ ਸਨ। ਇਹ ਮਤਲਬ ਹੁੰਦਾ ਸੀ ਕਿ ਫਲਾਵਰ ਵਗੈਰਾ ਇਸ ਲਈ ਲਾਉਂਦੇ ਸੀ ਕਿ ਬੁਰੀਆਂ ਆਤਮਾ ਤੋਂ ਬਚਾਉਣਾ ਉਹਨਾਂ ਦਾ ਉਸ ਟਾਈਮ ਦੀ ਜੋ ਮਤਲਬ ਮੰਨਦੇ ਸੀਗੇ ਵਿਸ਼ਵਾਸ ਸੀ ਉਹਨਾਂ ਦਾ। ਇਸ ਤੋਂ ਇਲਾਵਾ ਸੀਗੇ ਅਸ਼ੋਕਾ ਦਰਖਤ ਦੇ ਪੱਤੇ ਲਗਾਏ ਜਾਂਦੇ ਸਨ ਤਾਂ ਉਹ ਜੋ ਸੀ ਇੱਕ ਪਿਆਰ ਦਾ ਪ੍ਰਤੀਕ ਹੁੰਦੇ ਸਨ। ਵਾਲ ਅਤੇ ਕਈ ਵਾਰ ਉਹਦੇ ਵਾਲਾਂ ਨੂੰ ਖੱਬੇ ਮਤਲਬ ਖੁੱਲ੍ਹੇ ਵੀ ਛੱਡ ਲਿਆ ਜਾਂਦਾ ਸੀਗਾ। ਵਾਲਾਂ ਨੂੰ ਸਜਾਉਣ ਲਈ ਫੁੱਲਾਂ ਪੱਤੀਆਂ ਅਤੇ ਲੜੀਆਂ ਦਾ ਵੀ ਪ੍ਰਯੋਗ ਕੀਤਾ ਜਾਂਦਾ ਸੀ। ਨੈਕਸਟ ਆ ਜਾਂਦਾ ਹੈ ਕਿ ਹੈੱਡ ਗੇਅਰਸ ਮੈਨਸ ਦੇ। ਮੈਨਸ ਕੀ ਹੁੰਦੀਆਂ ਸੀ ਆਦਮੀਆਂ ਦੁਆਰਾ ਪੱਗ ਬੰਨ੍ਹੀ ਜਾਂਦੀ ਸੀ ਜਿਸ ਵਿੱਚ ਮਤਲਬ ਉਹਨੂੰ ਵੀ ਸਜਾਉਣ ਲਈ ਪੱਗ ਵਿੱਚ ਮੌਰੀਅਨ ਸੈਨ ਸੁੰਗਾ ਕਾਲ ਵਿੱਚ ਵੀ ਇਹ ਪੱਗ ਜਿਹੜੀ ਬੰਨ੍ਹੀ ਜਾਂਦੀ ਸੀ ਅਤੇ ਕੁਸ਼ਾਣ ਪੀੜ ਵੀ ਪੱਗ ਬੰਨ੍ਹੀ। ਇਹ ਸਧਾਰਨ ਇੱਕ ਕੱਪੜਾ ਹੁੰਦਾ ਸੀਗਾ ਜਿਸ ਨੂੰ ਵੱਟ ਚੜ੍ਹਾਏ ਜਾਂਦੇ ਸਨ ਅਤੇ ਵਾਲਾਂ ਉੱਪਰ ਬੰਨ੍ਹਿਆ ਜਾਂਦਾ ਯਾਨੀ ਕਿ ਸਿਰ ਉੱਪਰ ਬੰਨ੍ਹਿਆ ਜਾਂਦਾ ਸੀਗਾ। ਪੱਗ ਦੀ ਇੱਕ ਸਾਈਡ ਜਾਂ ਵਿਚਕਾਰ ਗੰਢ ਬੰਨ੍ਹੀ ਜਾਂਦੀ ਸੀਗੀ ਪਰ ਜਦੋਂ ਪੱਗਾਂ ਅਲੋਪ ਹੋ ਗਈਆਂ ਤਾਂ ਲੋਕਾਂ ਦੁਆਰਾ ਨੰਗਾ ਸਿਰ ਵੀ ਰੱਖਿਆ ਗਿਆ। ਵਾਲਾਂ ਉੱਪਰ ਕਰਲ ਵੀ ਪਾਏ ਜਾਂਦੇ ਸਨ। ਚਮੜੇ ਦੇ ਰਿਬਨਸ ਦੇ ਜਿਹੜੇ ਬੈਂਡ ਸੀਗੇ ਉਹ ਵੀ ਸਿਰ ਉੱਪਰ ਪਾਏ ਜਾਂਦੇ ਸਨ। ਜੋ ਯੰਗ ਏਜ ਦੇ ਸੀ ਯੰਗ ਏਜ ਵਾਲੇ ਪੀਪਲ ਸੀ ਉਹਨਾਂ ਵੱਲੋਂ ਕੀ ਸੀ ਵਾਲ ਜਿਹੜੇ ਕਟਵਾਏ ਜਾਂਦੇ ਸਨ ਠੀਕ ਆ। ਅਤੇ ਟਿਊਨਿਕ ਉਸ ਟਾਈਮ ਪਾਉਣ ਦਾ ਰਿਵਾਜ਼ ਸੀਗਾ ਜੋ ਯੰਗ ਪੀਪਲ ਸੀ ਉਹ ਟਿਊਨਿਕ ਪਾਇਆ ਕਰਦੇ ਸਨ। ਅਤੇ ਜੋ ਦਰਬਾਰੀਆਂ ਵੱਲੋਂ ਟੋਪੀਆਂ ਪਾਈਆਂ ਜਾਂਦੀਆਂ ਸੀ। ਆਮ ਜੋ ਨਾਗਰਿਕ ਹੁੰਦੇ ਸੀ ਉਹ ਬਿਨਾਂ ਮਤਲਬ ਨੰਗੇ ਸਰੀਰ ਰਹਿੰਦੇ ਸੀ ਉਹ ਕੁਛ ਵੀ ਇੱਦਾਂ ਦਾ ਨਹੀਂ ਪਾਉਂਦੇ ਸੀ। ਅਗਰ ਅਸੀਂ ਇਸ ਕਾਲ ਦੇ ਵਿੱਚ ਕਰੀਏ ਜੁਵੈਲਰੀ ਦੀ ਗੱਲ, ਜੁਵੈਲਰੀ ਕਿਹੜੀ ਸੀ ਮੌਰੀਅਨ ਸੁੰਗਾ ਵੀ ਕਾਲ ਵਿੱਚ ਜਿਹੜੀ ਸੀਗੀ ਤਾਂ ਦੇਖੀਏ ਤਾਂ ਉਸ ਟਾਈਮ ਵੀ ਜੁਵੈਲਰੀ ਸੀ ਅਤੇ ਕੁਸ਼ਾਣ ਲੋਕਾਂ ਦੁਆਰਾ ਵੀ ਸਧਾਰਨ ਪਰ ਸੁੰਦਰ ਗਹਿਣਿਆਂ ਦਾ ਪ੍ਰਯੋਗ ਵੀ ਕੁਸ਼ਾਣ ਪੀਰੀਅਡ ਵਿੱਚ ਕੀਤਾ ਗਿਆ ਜਿਹਦੇ ਵਿੱਚ ਸੋਨਾ ਬਹੁਤ ਜ਼ਿਆਦਾ ਮਾਤਰਾ ਵਿੱਚ ਪ੍ਰਯੋਗ ਕੀਤਾ ਜਾਂਦਾ ਸੀ। ਕੁਸ਼ਾਣ ਜਿਹੜਾ ਸੀਗਾ ਕਾਲ ਵਿੱਚ ਜਿਹੜਾ ਸੋਨਾ ਬਹੁਤ ਮਤਲਬ ਯੂਜ਼ ਕੀਤਾ ਜਾਂਦਾ ਸੀਗਾ। ਹਿਰਨੀਆਂ ਅਤੇ ਹੋਰ ਜਿੱਦਾਂ ਡਿਫਰੈਂਟ ਚਾਂਦੀ ਸੋਨਾ ਹੋ ਗਿਆ ਠੀਕ ਆ, ਪਿੱਤਲ ਤਾਂਬਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਆਮ ਤੌਰ 'ਤੇ ਸੋਨੇ ਅਤੇ ਚਾਂਦੀ ਦੇ ਨਾਲ ਰਤਨ ਵਾਲੀਆਂ ਬੀਡਸ ਜਿਹੜੇ ਮੋਤੀ ਵਗੈਰਾ ਹੁੰਦੇ ਸੀ ਜਿਹੜੇ ਯੂਜ਼ ਕੀਤੇ ਜਾਂਦੇ ਸੀਗੇ। ਇਸ ਤੋਂ ਇਲਾਵਾ ਚੀਨੀ ਦੇ ਬਣੇ ਹੋਏ ਗਹਿਣਿਆਂ ਵਿੱਚ ਸੀਪ ਠੀਕ ਹੈ, ਇੱਕ ਟੋਨਸ ਹੁੰਦਾ ਹੈ ਨਾ, ਅਤੇ ਜਿਹੜੇ ਪਰਲਸ ਹੁੰਦੇ ਆ ਉਹ ਯੂਜ਼ ਕੀਤੇ ਜਾਂਦੇ ਸੀ ਇਹਨਾਂ ਨੂੰ ਮਿਕਸ ਕਰਕੇ ਠੀਕ ਹੈ। ਇਸ ਨਾਲ ਸੋਨੇ ਦੀਆਂ ਤਾਰਾਂ ਦੀ ਭਰਾਈ ਕੀਤੀ ਜਾਂਦੀ ਸੀਗੀ ਜਿਸ ਨਾਲ ਹੁੰਦਾ ਸੀਗਾ ਕਿ ਡਿਫਰੈਂਟ ਚੇਨ ਹੋ ਗਈਆਂ ਨੈਕਲੈਸ ਵਗੈਰਾ ਜਿਹੜੇ ਬਣਾਏ ਜਾਂਦੇ ਸੀਗੇ। ਇਸ ਨੂੰ ਕੰਠਾ ਵੀ ਗਲ ਵਿੱਚ ਪਾਉਣ ਵਾਲਾ ਕੰਠਾ ਵੀ ਹੁੰਦਾ ਸੀ ਜਿਹੜਾ ਕਿ ਜੇਵਰ ਛਾਤੀ ਜਾਂ ਉੱਪਰ ਪੂਰਾ ਜਿਹੜਾ ਪੂਰਾ ਨੈੱਕ ਨੂੰ ਕਵਰ ਕਰਦਾ ਸੀਗਾ। ਇਹ ਉਸ ਟਾਈਮ ਦੀਆਂ ਜੁਵੈਲਰੀਜ਼ ਹਨ। ਉਹਨਾਂ ਨੂੰ ਹਾਰ ਕਿਹਾ ਜਾਂਦਾ ਸੀ ਜਿੱਦਾਂ ਗਲ ਵਿੱਚ ਪਾਉਣ ਵਾਲੇ ਜਿਹੜੇ ਹਾਰ ਹੁੰਦੇ ਹਨ। ਤਾਰਾਂ ਵਾਲੇ ਗਹਿਣੇ ਮਤਲਬ ਜਿਹੜੇ ਤਾਰਾਂ ਵਾਲੇ ਗਹਿਣੇ ਸੀ ਲਿਸ਼ਕਰਾ ਜਿਹੜੇ ਗਰੀਬ ਲੋਕ ਦੁਆਰਾ ਉਹ ਇਹ ਪਾਏ ਜਾਂਦੇ ਸੀਗੇ। ਹੋਰ ਇਹਦੇ ਵਿੱਚ ਕੀ ਆ ਜਾਂਦਾ ਹੈ ਕਿ ਮੋਤੀਆਂ ਦੇ ਗਹਿਣੇ ਪਾਏ ਜਾਂਦੇ ਸੀ। ਕੰਨਾਂ ਵਿੱਚ ਪਾਉਣ ਵਾਲੇ ਪਾਲੇ ਗਹਿਣੇ ਹੁੰਦੇ ਸੀ ਜੋ ਕੰਨਾਂ ਵਿੱਚ ਪਾਏ ਜਾਂਦੇ। ਪਾਉਣ ਵਾਲੇ ਗਹਿਣੇ ਵਿੱਚ ਤਿੰਨ ਪ੍ਰਕਾਰ ਦੇ ਗਹਿਣੇ ਹੁੰਦੇ ਸੀ। ਇੱਕ ਸੀ ਹਾਥੀ ਦੰਦਾਂ ਦੇ ਨਾਲ ਸੋਨੇ ਦੇ ਬਣੇ ਹੋਏ ਕੁੰਡਲੇ ਆਉਂਦੇ ਸਨ ਅਤੇ ਵਾਲੀ ਨੂੰ ਮੋਤੀਆਂ ਦੇ ਨਾਲ ਸਜਾਇਆ ਜਾਂਦਾ ਸੀਗਾ। ਇਸ ਦੇ ਹੇਠਾਂ ਇੱਕ ਪੈਡਲ ਲੱਗਾ ਹੁੰਦਾ ਸੀਗਾ ਅਤੇ ਆਮ ਤੌਰ 'ਤੇ ਆਦਮੀ ਵੀ ਇਸਦਾ ਪ੍ਰਯੋਗ ਕਰਦੇ ਸਨ ਅਤੇ ਇਸ ਦੇ ਉਲਟ ਜਿਹੜੇ ਵਿਦੇਸ਼ੀ ਸੀਗੇ ਆਪਣੇ ਕੰਨਾਂ ਵਿੱਚ ਕੁਝ ਜਿਹੜੇ ਵਿਦੇਸ਼ੀ ਸੀ ਆਪਣੇ ਕੰਨਾਂ ਵਿੱਚ ਕੁਝ ਵੀ ਨਹੀਂ ਪਾਉਂਦੇ ਹੁੰਦੇ ਸਨ। ਅਤੇ ਨੈਕਸਟ ਹੋਰ ਇਹਦੇ ਵਿੱਚ ਕਿਹੜੇ ਗਿਆ ਆ ਜਾਂਦੇ ਆਪਣੀ ਜੁਵੈਲਰੀਜ਼, ਝਾਂਜਰਾਂ ਹੋ ਗਈਆਂ ਅਤੇ ਬਾਹਾਂ ਵਿੱਚ ਪਾਉਣ ਵਾਲੇ ਗਹਿਣੇ ਹੋ ਗਏ ਠੀਕ ਆ। ਅਤੇ ਔਰਤਾਂ ਮਤਲਬ ਮਰਦਾਂ ਦੋਹਾਂ ਦੁਆਰਾ ਗਹਿਣੇ ਪਾਏ ਜਾਂਦੇ ਸੀ ਇਸ ਕਾਲ ਵਿੱਚ ਵੀ। ਜਿੱਦਾਂ ਔਰਤਾਂ ਮਰਦਾਂ ਦੋਹਾਂ ਦੁਆਰਾ ਗਹਿਣੇ ਪਾਏ ਜਾਂਦੇ, ਹੱਥਾਂ ਵਿੱਚ ਕੱਚ ਦੀਆਂ ਚੂੜੀਆਂ ਔਰਤਾਂ ਦੁਆਰਾ ਪਾਈਆਂ ਜਾਂਦੀਆਂ ਸੀ। ਔਰਤਾਂ ਸਧਾਰਨ ਚਮੜੇ ਦੀ ਬਣੀ ਹੋਈ ਹੈੱਡ ਬੈਂਡ ਪਾਇਆ ਕਰਦੀਆਂ ਸਨ ਜਿਸ ਨੂੰ ਉਪਾਸਾ ਕਿਹਾ ਜਾਂਦਾ ਸੀ। ਜੋ ਔਰਤਾਂ ਚਮੜੇ ਦੀ ਜਿਹੜੀ ਆਪਣੀ ਹੈੱਡ ਬੈਂਡ ਪਾਉਂਦੀਆਂ ਸੀ ਉਸਨੂੰ ਉਪਾਸਾ ਕਿਹਾ ਜਾਂਦਾ ਸੀ ਉਸ ਟਾਈਮ ਵਿੱਚ ਠੀਕ ਹੈ। ਸੋਨੇ ਅਤੇ ਚਾਂਦੀ ਦੇ ਆ ਹੇਅਰ ਪਿੰਸ, ਸੋਨੇ ਦੀਆਂ ਜਿਹੜੀਆਂ ਆਪਾਂ ਜੂੜੇ ਵਿੱਚ ਪਿੰਸ ਲਾਈ ਦੀਆਂ ਉਹ ਸੋਨੇ ਚਾਂਦੀ ਦੀਆਂ ਮਤਲਬ ਸੀਗੀਆਂ ਉਸ ਟਾਈਮ ਯੂਜ਼ ਕੀਤੀਆਂ ਜਾਂਦੀਆਂ ਸੀਗੀਆਂ। ਅਤੇ ਮੱਥੇ ਦੇ ਗਹਿਣਿਆਂ ਵਿੱਚ ਇਸ ਕਾਲ ਵਿੱਚ ਕੁਝ ਵੀ ਮਤਲਬ ਇੰਨਾ ਨਹੀਂ ਪਤਾ ਲੱਗ ਸਕਾ ਕਿ ਉਹ ਆਪਣੀ ਮੱਥਾ ਪੱਟੀ ਵਗੈਰਾ ਲਾਉਂਦੀਆਂ ਸੀ, ਬਸ ਇੰਨਾ ਕਿ ਜੋ ਚੂੜਾ ਪਿੰਨ ਸੀਗੀਆਂ ਉਹ ਵਾਲੀਆਂ ਇਸ ਵਿੱਚ ਯੂਜ਼ ਕੀਤੀਆਂ ਜਾਂਦੀਆਂ ਸੀਗੀਆਂ ਐਸੀ ਜੂਲਰੀ ਸਾਰੀ। ਨੈਕਸਟ ਆ ਜਾਂਦੀ ਆਪਣੀ ਜਿਹੜੀ ਇਸ ਟਾਈਮ ਮਿਲਟਰੀ ਜਿਹੜੇ ਸੀਗੇ ਮਿਲਟਰੀ ਦੇ ਕੋਸਟਿਊਮ ਕਿਹੋ ਜਿਹੇ ਹੁੰਦੇ ਸੀ।
ਜਿਵੇਂ ਕਿ ਮੌਰੀਅਨ ਸੁੰਗਾ ਕਾਲ ਵਿੱਚ ਸਿਪਾਹੀਆਂ ਨੂੰ ਦੇਖਣ ਤੋਂ ਹੀ ਪਤਾ ਲੱਗਦਾ ਸੀ ਕਿ ਉਹਨਾਂ ਉੱਪਰ ਵਿਦੇਸ਼ੀ ਪਹਿਰਾਵੇ ਦਾ ਪ੍ਰਭਾਵ ਹੁੰਦਾ ਸੀ, ਹੈ ਨਾ? ਅਤੇ ਜੋ ਆਪਾਂ ਤੱਕ ਦੇਖੀਏ ਕੁਸ਼ਾਣ ਪੀਰੀਅਡ ਦੀਆਂ ਜੋ ਮੂਰਤੀਆਂ ਨੂੰ ਦੇਖੀਏ ਤਾਂ ਪਤਾ ਲੱਗਦਾ ਹੈ ਕਿ ਭਾਰਤ ਸੈਨਿਕਾਂ ਵੱਲੋਂ ਅੰਤਰੀਆਂ ਅਤੇ ਪੱਗਾਂ ਜਿਹੜੀਆਂ ਉਸ ਟਾਈਮ ਮਿਲਟਰੀ ਕੋਸਟਿਊਮ ਜਿਹੜੇ ਸੀਗੇ ਵਿੱਚ ਬੰਨੀਆਂ ਜਾਂਦੀਆਂ ਸਨ। ਅਤੇ ਇਸ ਨਾਲ ਕੀ ਹੁੰਦਾ ਸੀ, ਸਰੀਰ ਉੱਪਰ ਗ੍ਰੀਕ ਰੋਮਨ ਸਟਾਈਲ ਦਾ ਮਤਲਬ ਇਫੈਕਟ ਸੀ ਉਸ ਟਾਈਮ ਇਹਨਾਂ ਦੀ ਡਰੈਸ ਦੇ ਉੱਪਰ, ਠੀਕ ਆ। ਮਰਦਾਂ ਦੇ ਕੋਟ ਤਾਰਾਂ ਦੇ ਬਣੇ ਹੁੰਦੇ ਸਨ ਅਤੇ ਇਹਨਾਂ ਵਿੱਚ ਤਾਂਬੇ ਅਤੇ ਲੋਹੇ ਦੀਆਂ ਤਾਰਾਂ ਵਾਲੇ ਤਾਰਾਂ ਤੋਂ ਇਲਾਵਾ ਕੱਪੜੇ ਨਾਲ ਵੀ ਇਸ ਦੀ ਬੁਣਾਈ ਕੀਤੀ ਗਈ ਹੁੰਦੀ ਸੀ। ਤਾਰਾਂ ਦੇ ਇਲਾਵਾ ਇਸ ਵਿੱਚ ਕੱਪੜਾ ਵੀ ਯੂਜ਼ ਕੀਤਾ ਜਾਂਦਾ ਸੀ। ਜਲਕਾ ਜਿਹਨੂੰ ਹੁੰਦਾ ਸੀਗਾ ਅਤੇ ਜਿਸ ਨੂੰ ਜਲਕਾ ਕਿਹਾ ਜਾਂਦਾ ਸੀ, ਜੋ ਸੈਨਿਕਾਂ ਵੱਲੋਂ ਪੂਰਨ ਰੂਪ ਵਿੱਚ ਵਿਦੇਸ਼ੀ ਕੱਪੜੇ ਜਿਹੜੇ ਸੀਗੇ ਪਾਏ ਜਾਂਦੇ ਸੀਗੇ। ਅਤੇ ਇਹਦੇ ਵਿੱਚ ਕੀ ਹੁੰਦਾ ਸੀ, ਕੋਟ ਨੂੰ ਟਿਊਨਿਕ ਦੇ ਉੱਪਰ ਪਾਇਆ ਜਾਂਦਾ, ਕੋਟ ਸੀ ਜਿਹੜਾ ਟਿਊਨਿਕ ਦੇ ਉੱਪਰ ਪਾਇਆ ਜਾਂਦਾ ਸੀਗਾ। ਅਤੇ ਉਸ ਨੂੰ ਇਸ ਦੇ ਨਾਲ ਕੀ ਹੁੰਦੀਆਂ ਸੀ, ਉਹਨਾਂ ਦੀਆਂ ਲੈਗਸ ਜਿਹੜੀਆਂ ਕਵਰ ਨਹੀਂ ਹੁੰਦੀਆਂ ਸੀਗੀਆਂ। ਅਤੇ ਸਿਰ ਉੱਪਰ ਸੀਗੀ ਤਕੋਣੀ ਹੈਲਮਟ, ਜੋ ਹੈਲਮਟ ਬੋਲਦੇ ਦਾ, ਉਹ ਹੈਲਮਟ ਜਿਹੜਾ ਤਕੋਣੀ ਸ਼ੇਪ ਦਾ ਪਾਇਆ ਜਾਂਦਾ ਸੀ, ਜੋ ਅੱਜ ਤਕਰੀਬਨ ਟੋਪੀ ਵਾਂਗ ਹੀ ਪ੍ਰਤੀਤ ਹੁੰਦਾ ਸੀਗਾ, ਠੀਕ ਹੈ। ਅਤੇ ਤਿੰਨ ਤਰੀਕੇ ਦੇ ਸਿਪਾਹੀ ਹੱਥਾਂ ਵਿੱਚ ਜੋ ਢਾਲ ਅਤੇ ਹੋਰ ਹਥਿਆਰ ਰੱਖਦੇ ਸੀ ਜਿਹਦਾ, ਅਤੇ ਜੋ ਇਹ ਮੋਸਟਲੀ ਪੈਦਲ ਸਿਪਾਹੀ ਜਿਹੜੇ ਪੈਦਲ ਤੁਰ ਕੇ, ਜੋ ਤੀਰ ਕਮਾਨ ਹੋ ਗਿਆ ਇਹ ਹੱਥ ਵਿੱਚ ਰੱਖਦੇ ਸਨ, ਘੋੜ ਸਵਾਰੀ ਕਰਦੇ ਸਨ, ਠੀਕ ਆ। ਅਤੇ ਜਿਹੜਾ ਘੋੜ ਸਵਾਰੀ ਕਰਦੇ ਉਹ ਤੀਰ ਵਗੈਰਾ ਇਹ ਆਪਣੇ ਹੱਥਾਂ ਵਿੱਚ ਰੱਖਦੇ ਹੁੰਦੇ ਸੀ ਉਸ ਟਾਈਮ। ਅਗਰ ਅਸੀਂ ਗੱਲ ਕਰੀਏ ਇਹਨਾਂ ਦੇ ਰਿਲੀਜਨ ਪਰਸਨ ਦੀ, ਉਹਦੇ ਵਿੱਚ ਕੀ ਹੁੰਦਾ ਸੀ, ਇਹਦੇ ਵਿੱਚ ਕਿਹੜੇ ਕਿਹੜੇ ਮਤਲਬ ਧਰਮ ਜਿਹੜੇ ਕਿਹੜੇ ਆਉਂਦੇ ਸੀਗੇ। ਬ੍ਰਾਹਮਣ ਸਾਧੂ ਜਿਹੜੇ ਹੁੰਦੇ ਸੀ, ਉਹ ਦਰੱਖਤਾਂ ਦੀਆਂ ਛਿੱਲਾਂ ਦੇ ਪੱਤਿਆਂ ਦੇ ਬਣੇ ਹੋਏ ਕੱਪੜੇ ਜਿਹੜੇ ਸੀਗੇ ਪਾਇਆ ਕਰਦੇ ਸਨ ਇਸ ਕਾਲ ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਜੰਗਲਾਂ ਵਿੱਚ ਰਹਿਣ ਵਾਲੇ ਸਾਧੂਆਂ ਦੁਆਰਾ ਜਾਨਵਰਾਂ ਦੀਆਂ ਖੱਲਾਂ ਦਾ ਵੀ ਪ੍ਰਯੋਗ ਕੀਤਾ ਜਾਂਦਾ ਸੀਗਾ। ਜਿਹੜੇ ਭਿਕਸ਼ੂ ਹੁੰਦੇ ਸੀ ਉਹਨਾਂ ਵੱਲੋਂ ਲਾਲ ਅਤੇ ਪੀਲੇ ਰੰਗ ਦੇ ਕੱਪੜੇ ਪਾਏ ਜਾਂਦੇ ਸਨ। ਇਸ ਵਿੱਚ ਅੰਤਰ, ਬਖਸ਼ਾ, ਉੱਤਰ, ਸਾਗਾ, ਮੰਗਤੀ, ਖੁਲਾਸਾ, ਇਸ ਨਾਂ ਦੇ ਮਤਲਬ ਜਿਹੜੇ ਸੀਗੇ ਗਾਰਮੈਂਟ ਜਾਂ ਜਿਹੜੇ ਇਹਨਾਂ ਦੇ ਦੁਆਰਾ ਪਾਏ ਜਾਂਦੇ ਸਨ। ਇੱਕ ਬੱਕਲ ਵਾਲੀ ਬੈਲਟ ਹੁੰਦੀ ਸੀਗੀ ਆਮ ਤੌਰ 'ਤੇ, ਜੋ ਉੱਪਰ ਭਿਕਸ਼ੂਆਂ ਵੱਲੋਂ ਕੱਪੜੇ ਨੂੰ ਬੰਨ੍ਹਣ ਲਈ ਇਸ ਮਤਲਬ ਅਮੀਰ ਜਿਹੜੇ ਹੁੰਦੇ ਸੀ ਕੱਪੜੇ ਅਮੀਰ ਵਪਾਰੀਆਂ ਵੱਲੋਂ ਜਿਹੜੀ ਇਹਨਾਂ ਨੂੰ ਦਾਨ ਕੀਤੀ ਜਾਂਦੀ ਸੀਗੀ। ਇਸ ਸਮੇਂ ਭਗਵਾਨ ਬੁੱਧ ਨੂੰ ਬਹੁਤ ਜ਼ਿਆਦਾ ਇਸ ਕਾਲ ਵਿੱਚ ਮੰਨਿਆ ਜਾਂਦਾ ਸੀ। ਇਹ ਸਾਰੇ ਬ੍ਰਾਹਮਣ ਸਿਰ ਉੱਪਰ ਭਗਵਾਨ ਬੁੱਧ ਵਾਂਗ ਜੂੜਾ ਬਣਾਇਆ ਕਰਦੇ, ਜਿੱਦਾਂ ਕਿ ਭਗਵਾਨ ਬੁੱਧ ਜੀ ਦਾ ਜੂੜਾ ਹੁੰਦਾ ਸੀ ਉਸੇ ਟਾਈਪ ਦਾ ਇਹ ਵੀ ਇਸ ਕਾਲ ਵਿੱਚ ਜੂੜਾ ਬਣਾਇਆ ਜਾਂਦਾ ਸੀ। ਇਸ ਤੋਂ ਇਲਾਵਾ ਆਈਬ੍ਰੋ ਦੇ ਵਿਚਕਾਰ ਇੱਕ ਜੂੜਾ ਬਣਾਇਆ ਜਾਂਦਾ ਸੀਗਾ, ਜਿਹੜਾ ਕਿ ਤੀਸਰੀ ਅੱਖ ਵਾਂਗ ਪ੍ਰਤੀਤ ਹੁੰਦਾ ਸੀ, ਜਿੱਦਾਂ ਕਿ ਬੋਧਿਸ਼ ਜੋ ਜਿਹਨਾਂ ਡਰੈਸ ਦਾ ਸਟਾਈਲ ਜਾਂ ਆਪਣੇ ਸਿਰ ਉੱਪਰ ਜੂੜਾ ਬਣਾਉਂਦੇ ਸੀ, ਇਸ ਕਾਲ ਵਿੱਚ ਸੇਮ ਐਜ਼ ਇਟ ਇਜ਼ ਹੁੰਦਾ ਸੀ। ਇਹ ਸੀ ਸਾਡਾ ਕੁਸ਼ਾਣ ਪੀਰੀਅਡਸ, ਉਹਨਾਂ ਦੇ ਕੋਸਟਿਊਮ ਸੀ, ਹੈੱਡ ਗੀਅਰਸ ਕਿਹੜੇ, ਹੇਅਰ ਸਟਾਈਲਸ ਕਿਹੜੇ ਹੁੰਦੇ ਸੀਗੇ, ਠੀਕ ਹੈ, ਮਿਲਟਰੀ ਕੋਸਟਿਊਮ ਕਿਹੜੇ ਸੀ, ਇਹ ਸਾਡਾ ਸੀ ਅੱਜ ਦਾ ਟੋਪਿਕ ਕੁਸ਼ਾਣ ਪੀਰੀਅਡ।